ਵਾਰੀ ਕਹਿਤਾ ਇੰਡੀਆ ਨੇ ਹਾਰ ਜਾਣਾ ਹਾਰੇਗੀ ਇੰਡੀਆ ਹਾਰੇਗੀ ਲਾਸਟ ਟਾਈਮ ਹੈ ਇੰਗਲੈਂਡ ਜਿੱਤੇਗੀ ਕਰਕੇ ਆਪਾਂ ਇੰਗਲੈਂਡ ਰਹਿੰਦੇ ਸਤਿ ਸ਼੍ਰੀ ਅਕਾਲ ਜੀ ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ ਦੇ ਵਿੱਚ ਪੰਜਾਬੀ ਸਿੰਗਰ ਗੈਰੀ ਸੰਧੂ ਦੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਉਹ ਬੋਲ ਰਹੇ ਸਨ ਕੁੜੀਆਂ ਨੂੰ ਬੋਲ ਰਹੇ ਸਨ ਕਿ ਇਸ ਵਾਰ ਭਾਰਤ ਤੇ ਇੰਗਲੈਂਡ ਦਾ ਜੋ ਮੈਚ ਹੋ ਰਿਹਾ ਉਸ ਦੇ ਵਿੱਚ ਭਾਰਤ ਨਹੀਂ ਇੰਗਲੈਂਡ ਜਿੱਤੇਗਾ ਤੇ ਸੋਸ਼ਲ ਮੀਡੀਆ ਤੇ ਬੋਲਿਆ ਇਹ ਜਾ ਰਿਹਾ ਸੀ ਕਿ ਗੈਰੀ ਸੰਧੂ ਨੇ ਇੰਡੀਆ ਤੇ ਇੰਗਲੈਂਡ ਦੇ ਮੈਚ ਹੋਣ ਤੋਂ ਪਹਿਲਾਂ ਕਰ ਦਿੱਤੀ ਹੈ ਭਵਿੱਖਬਾਣੀ ਤਾਂ ਦੋਸਤੋ ਇਹ ਭਵਿੱਖਬਾਣੀ ਹੁਣ ਸੱਚ ਹੋ ਚੁੱਕੀ ਆ ਸੋਸ਼ਲ ਮੀਡੀਆ ਤੇ ਹੁਣ ਇਹ ਗੱਲ ਵਾਇਰਲ ਕੀਤੀ ਜਾ ਰਹੀ ਆ ਕਿ ਗੈਰੀ ਸੰਧੂ ਨੇ ਜੋ ਬੋਲਿਆ ਸੀ ਉਹ ਸੱਚ ਹੋ ਚੁੱਕਿਆ ਤੁਹਾਨੂੰ ਸਭ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਇਸ ਵਾਰ ਜੋ ਇੰਡੀਆ ਤੇ ਇੰਗਲੈਂਡ ਦਾ ਮੈਚ ਹੋਇਆ ਸੀ ਉਸ ਨੂੰ ਜਿੱਤ ਲਿਆ ਗਿਆ ਹੈ ਇੰਗਲੈਂਡ ਵੱਲੋਂ ਇੰਗਲੈਂਡ ਦੀ ਜਿੱਤ ਹੋ ਚੁੱਕੀ ਆ ਤੇ ਹੁਣ ਗੈਰੀ ਸੰਧੂ ਕਦੋਂ ਇਸਦੀ ਅਪਡੇਟ ਦੇਣਗੇ ਕਿ ਮੈਂ ਸੱਚ ਬੋਲਿਆ ਸੀ ਉਹ ਸੱਚ ਹੋਇਆ ਜਿਹੜੀ ਭਵਿੱਖਬਾਣੀ ਗੈਰੀ ਸੰਧੂ ਨੇ ਕੀਤੀ ਸੀ ਉਹ ਸੱਚ ਹੋਈ ਆ ਬਹੁਤ ਸਾਰੀਆਂ ਵੀਡੀਓ ਵੀ ਬਣ ਗਈਆਂ ਸੋਸ਼ਲ ਮੀਡੀਆ 'ਤੇ ਪਰ ਤੁਹਾਡੇ ਨਾਲ ਇਹ ਅਪਡੇਟ ਸਾਂਝੀ ਕਰਨੀ ਸੀ ਕਿ ਗੈਰੀ ਸੰਧੂ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਉਹ ਬੋਲ ਰਹੇ ਸਨ ਕਿ ਇਸ ਵਾਰ ਇੰਡੀਆ ਨਹੀਂ ਇੰਗਲੈਂਡ ਜਿੱਤੇਗਾ ਤਾਂ ਦੋਸਤੋ ਇੰਗਲੈਂਡ ਜਿੱਤ ਚੁੱਕਿਆ ਇੰਡੀਆ ਹਾਰ ਚੁੱਕਿਆ ਹੁਣ ਤੁਸੀਂ ਕੀ ਸੋਚਦੇ ਹੋ ਗੈਰੀ ਸੰਧੂ ਦੀ ਇਸ ਕੀਤੀ ਭਵਿੱਖਬਾਣੀ ਬਾਰੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ ਤਾਂ ਤੁਸੀਂ ਇੱਕ ਵਾਰ ਪਹਿਲਾਂ ਇਹ ਵੀਡੀਓ ਦੇਖ ਲਓ ਜਿਸ ਦੇ ਵਿੱਚ ਗੈਰੀ ਸੰਧੂ ਬੋਲ ਰਿਹਾ ਕਿ ਇਸ ਵਾਰ ਇੰਗਲੈਂਡ ਹੀ ਜਿੱਤੇਗਾ ਕਹਿੰਦੇ ਇੰਡੀਆ ਤੇ ਇੰਗਲੈਂਡ ਦਾ ਮੈਚ ਆ ਇੰਡੀਆ ਜਿੱਤੇਗੀ ਇੰਡੀਆ ਹਾਰੇਗੀ ਇੰਗਲੈਂਡ ਦਾ ਮੈਚ ਆ ਇੰਡੀਆ ਜਿੱਤੇਗੀ ਇੰਡੀਆ ਹਾਰੇਗੀ ਤੁਸੀਂ ਦੱਸੋ ਹੁਣ ਕਰ ਫਸੇ ਤੁਸੀਂ ਆ ਇੰਡੀਆ ਜਿੱਤੇਗੀ ਇਹਨਾਂ ਨੇ ਇੰਡੀਆ ਜਿੱਤੇਗੀ ਇਹਦੀ ਵੀ ਜਿੱਤੇਗੀ ਇਹਦੀ ਵੀ ਜਿੱਤੇਗੀ ਮੈਂ ਇਸ ਵਾਰੀ ਕਹਿਤਾ ਇੰਡੀਆ ਨੇ ਹਾਰ ਜਾਣਾ ਹਾਰੇਗੀ ਇੰਡੀਆ ਹਾਰੇਗੀ ਲਾਸਟ ਟਾਈਮ ਹੈ ਇੰਗਲੈਂਡ ਜਿੱਤੇਗੀ ਕਰਕੇ ਆਪਾਂ ਇੰਗਲੈਂਡ ਰਹਿੰਦੇ ਤਾਂ ਦੋਸਤੋ ਦੇਖੀ ਤੁਸੀਂ ਵੀਡੀਓ ਜਿਸ ਦੇ ਵਿੱਚ ਗੈਰੀ ਸੰਧੂ ਨੇ ਭਵਿੱਖਬਾਣੀ ਕਰ ਦਿੱਤੀ ਸੀ ਹੁਣ ਗੈਰੀ ਸੰਧੂ ਕਦੋਂ ਦੂਜੀ ਵੀਡੀਓ ਸਨੈਪਚੈਟ 'ਤੇ ਲਾਈਵ ਹੋ ਕੇ ਪਾਉਂਦਾ ਇਹ ਤਾਂ ਹੁਣ ਆਉਣ ਵਾਲਾ ਸਮੇਂ ਦੱਸੇਗਾ ਕੀ ਬੋਲੇਗਾ ਉਹ ਆਪਣੀ ਕਹੀ ਇਸ ਗੱਲ 'ਤੇ ਸਾਨੂੰ ਸਭ ਨੂੰ ਪਤਾ ਲੱਗ ਜਾਵੇਗਾ ਜੇਕਰ ਤੁਹਾਨੂੰ ਇਹ ਅਪਡੇਟ ਵਧੀਆ ਲੱਗੀ ਵੀਡੀਓ ਨੂੰ ਲਾਈਕ ਕਰ ਦਿਓ ਸ਼ੇਅਰ ਕਰ ਦਿਓ ਚੈਨਲ ਦੇ ਨਾਲ ਤੁਹਾਡੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਇੱਦਾਂ ਦੀ ਕੋਈ ਵੀ ਅਪਡੇਟ ਆਵੇ ਉਹਦੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ ਧੰਨਵਾਦ ਰੱਬ ਰੱਖਾ